ਕੁਝ ਕੁਝ ਮਿੱਠੀਆਂ ਕੁਝ ਕੁਝ ਤਿੱਖੀਆਂ। ਪੰਜਾਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਖੜੇ ਆ, ਹਾਂਜੀ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ? ਦੇਖੋ ਬੱਚੇ ਬੱਚੇ ਨੂੰ ਪਤਾ ਵਾ ਸਾਰਿਆਂ ਨੂੰ ਵੀ ਖਾਲੜਾ ਪਰਿਵਾਰ ਦੀ ਜਿਹੜੀ ਪੰਜਾਬ ਵਾਸਤੇ ਕੀ ਦੇਣ ਵਾ, ਕੀ ਉਹਨਾਂ ਦੀ ਕੁਰਬਾਨੀ ਆ ਇਨਸਾਨੀਅਤ ਵਾਸਤੇ, ਕੌਮ ਵਾਸਤੇ, ਪੰਥ ਵਾਸਤੇ। ਸੋ ਬੀਬੀ ਖਾਲੜਾ ਖੜੇ ਆ, ਉਹਨਾਂ ਨੂੰ ਜਿਹੜਾ ਸਾਡਾ ਜਿਤਾਉਣਾ ਜਿਹੜਾ ਉਹ ਫਰਜ਼ ਬਣਦਾ ਵਾ, ਆਪਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਜਿਹੜਾ ਵਾ ਇਹ ਸਾਡਾ ਇੱਕ ਕੌਮੀ ਫਰਜ਼ ਵਾ, ਸਾਡਾ ਇੱਕ ਇਨਸਾਨੀਅਤ ਦੇ ਨਾਤੇ ਫਰਜ਼ ਆ ਇਹ। ਤਾਂ ਉਹਨਾਂ ਨੂੰ ਘਰੋ ਘਰੀ ਉਹਨਾਂ ਨੂੰ ਤਾਂ ਆਉਣਾ ਹੀ ਨਹੀਂ ਜਿਹੜਾ ਹੈਗਾ ਵੋਟਾਂ ਦੇ ਵਿੱਚ ਮੰਗਣ ਆਉਣਾ ਚਾਹੀਦਾ, ਇਹ ਸਗਾਂ ਸਾਰਿਆਂ ਨੂੰ ਆਪ ਉਹਨਾਂ ਨੂੰ ਜਿਹੜਾ ਗਾਂਹ ਹੋ ਕੇ ਜਿਹੜਾ ਸਪੋਰਟ ਕਰਨੀ ਚਾਹੀਦੀ ਹੈ। ਉਹਨਾਂ ਦੇ ਆਪੋਜ਼ਿਟ ਬੀਬੀ ਜਗੀਰ ਕੌਰ ਜੀ ਜਿਹੜੇ ਪੁਰਾਣੇ ਪ੍ਰਧਾਨ ਆ ਉਹ ਵੀ ਨਾਲ ਖੜੇ ਆ, ਨਾਲ ਉਹਨਾਂ ਦੇ ਜਸਬੀਰ ਸਿੰਘ ਡਿੰਪਾ ਜਿਹੜੇ ਕਾਂਗਰਸ ਵੱਲੋਂ ਬਹੁਤ ਮਜ਼ਬੂਤ ਉਮੀਦਵਾਰ ਮੰਨਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਦੇਖੋ ਜੀ ਆਪਣੇ ਹੁਣ ਬੀਬੀ ਜਗੀਰ ਕੌਰ ਆ ਉਹਨਾਂ ਦਾ ਕਿਰਦਾਰ ਤੁਸੀਂ ਆਪ ਦੇਖ ਲਓ, ਕਹਿਣ ਦੀ ਲੋੜ ਹੀ ਨਹੀਂ ਹੈਗੀ। ਪਹਿਲਾਂ ਤਾਂ ਮੈਂ ਉੱਥੇ ਜਿਹੜਾ ਬੀਬੀ ਸ਼ਬਦ ਅਤੇ ਕੌਰ ਸ਼ਬਦ ਜਿਹੜਾ ਉਹ ਉਹਨਾਂ ਦੇ ਨਾਲ ਸ਼ੋਭਾ ਹੀ ਨਹੀਂ ਦਿੰਦਾ। ਆਪਾਂ ਇੱਥੇ ਜਿਹੜਾ ਉਹ ਐਕਚੁਲੀ ਹੈਗੀ ਜਗੀਰੋ ਆ। ਦੇਖੋ ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ ਉਹਦੇ ਵਿੱਚ ਜਿਹੜੀਆਂ ਰਹਿਤਾਂ ਵਾ, ਜਿਹੜੇ ਕੁੜੀ ਮਾਰ ਅਤੇ ਨੜੀ ਮਾਰ ਜਿਹੜਾ ਇਹ ਸਭ ਤੋਂ ਜਿਹੜੀ ਇਹ ਆਪਣੇ ਇੱਕ ਕੁਰੈਤ ਦੇ ਵਿੱਚ ਮੰਨਿਆ ਗਿਆ ਵਾ। ਸੋ ਬੀਬੀ ਅਤੇ ਕੌਰ ਸ਼ਬਦ ਉਹਨਾਂ ਨਾਲ ਸੋਭਾ ਨਹੀਂ ਦਿੰਦਾ। ਹੁਣ ਇੱਕ ਕ੍ਰਿਮੀਨਲ ਜਿਹੜੀ ਲੇਡੀ ਜਿਹੜੀ ਆ ਉਹ ਬੀਬੀ ਖਾਲੜਾ ਦੇ ਸਾਹਮਣੇ ਜਿਹੜੀ ਫਾਈਟ ਕਰ ਰਹੀ ਆ, ਉਹ ਬੀਬੀ ਜਿਹੜੀ ਖਾਲੜਾ ਦੇ ਅੱਗੇ ਜਿਹੜੀ ਜਗੀਰੋ ਖੜੀ ਆ ਉਹ ਉਹਨੇ ਆਪਣੀ ਧੀ ਮਾਰੀ ਅਤੇ ਧੀ ਦੇ ਗਰਭ ਦੇ ਵਿੱਚ ਵੀ ਇੱਕ ਉਹਨੇ ਛੋਟੀ ਜਿਹੀ ਬੱਚੀ ਮਾਰੀ ਆ। ਸੋ ਇਹ ਤਾਂ ਲੋਕਾਂ ਨੇ ਦੇਖਣਾ ਵਾ ਨਾ ਵੀ ਇੱਕ ਜਿਹੜੀ ਆ ਉਹ ਇਨਸਾਨੀਅਤ ਦਾ ਕਤਲ ਕਰਨ ਵਾਲਾ ਪਰਿਵਾਰ ਵਾ ਅਤੇ ਇੱਕ ਜਿਹੜਾ ਇਨਸਾਨੀਅਤ ਦੇ ਨਾਲ ਜਿਹੜਾ ਉਹ ਡੱਟ ਕੇ ਖੜ੍ਹਨ ਵਾਲਾ ਪਰਿਵਾਰ ਆ। ਸੋ ਡਿੰਪਾ ਵਾ, ਡਿੰਪਾ ਵੀ ਉਹੀ ਕਾਂਗਰਸ ਵੱਲੋਂ ਆ ਜਿਹਨ 1984 ਦੇ ਵਿੱਚ ਜਿਹੜੀ ਸਾਡੇ ਸਿੱਖ ਕਤਲੇਆਮ ਕੀਤੀ ਆ, ਜਿਹੜੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਨੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਢਾਇਆ ਵਾ। ਸੋ ਇਹ ਲੋਕਾਂ ਨੂੰ ਸੋਚਣਾ ਪੈਣਾ ਵਾ। ਕੁਝ ਕੁਝ ਮਿੱਠੀਆਂ ਕੁਝ ਕੁਝ ਤਿੱਖੀਆਂ।